ਕੰਮ ਲੇਟ ਹੋਣ ਦਿਆ। ਚਲੋ ਫਿਰ ਵੀ ਜਾ ਕੇ ਦੇਖਦੇ ਹਾਂ ਕਿ ਕਿਹੋ ਜਿਹਾ ਸਨੋ ਪੂਰੀ ਪੈਣ ਆਏ ਹਾਏ। ਛਤਰੀ ਲੈ ਗਏ ਇੱਥੇ ਬਰਫ਼ ਥੋੜੀ ਜ਼ਿਆਦਾ ਡਿੱਗਣ ਦੀ, ਸੋ ਮੈਂ ਛਤਰੀ ਲੈ ਲਈ ਉੱਤੇ। ਐਨੀਮਲਸ make lots of noise and hike with 3 or more people. See that? Oh my god. Guess करो age a person ਦੀ ਉਮਰ। Let's see. What's inside? ਹੋਰ ਕੀ ਹਾਲ ਚਾਲ ਸਾਰੇ ਮੇਰੇ ਯਾਰਾਂ ਦਾ। ਥੰਬਨੇਲ ਤੁਸੀਂ ਦੇਖ ਲਈ ਹੋਣੀ ਆ। ਅੱਜ ਹੈਗੀ ਆ ਕਾਲਜ ਦੀ ਫਸਟ ਟ੍ਰਿਪ ਮੇਰੀ ਕੈਨੇਡਾ ਦੇ ਵਿੱਚ। ਤੇ ਟਾਈਮ ਬਹੁਤ ਹੀ ਲੇਟ ਹੋ ਗਿਆ ਹੈ। ਹੁਣ ਕਾਲੀ ਸਿੱਧੇ ਨਿਕਲਣੇ ਆ ਤੇ ਸਿੱਧਾ ਕਾਲਜ ਨੂੰ ਚੱਲਦੇ ਆ। ਫਿਰ ਤੁਹਾਡੇ ਨਾਲ ਗੱਲ ਕਰਦਾ ਹਾਂ। 8:15 ਉਹਨਾਂ ਨੇ ਕਿਹਾ ਸੀ ਕਿ ਉੱਥੇ ਇਕੱਠੇ ਹੋਣਾ, 8:16 ਹੋ ਗਏ ਆ। ਅਸੀਂ ਅਜੇ ਇੱਥੇ ਬਾਹਰ ਤੁਰੇ ਫਿਰਦੇ ਤੇ ਅਜੇ ਪਹੁੰਚਣ 'ਚ 5 ਮਿੰਟ ਲੱਗ ਜਾਣੇ ਆ। 8:30 ਬੱਸ ਲੀਵ ਹੋਣੀ ਆ। ਕੰਮ ਲੇਟ ਹੋਣ ਦਿਆ। ਚਲੋ ਫਿਰ ਵੀ ਜਾ ਕੇ ਦੇਖਦੇ ਹਾਂ ਕਿ ਕਿਹੋ ਜਿਹਾ ਹੁੰਦਾ। A few inches later. ਓਹੋ ਕੰਮ ਖਰਾਬ ਹੋ ਗਿਆ ਸੀ ਪਰ ਬਚ ਗਏ ਆਪਾਂ। ਉਹ ਬੱਸ ਲੱਗੀ ਸਾਹਮਣੇ ਤੇ ਜੇ ਬੱਚਿਆਂ ਨੇ ਬੈਠਣਾ ਵਿੱਚ ਉਹ ਵੇਖੋ। ਤੇ ਫਾਈਨਲੀ ਆਪਾਂ ਬੱਸ ਕੋਲ ਪਹੁੰਚ ਗਏ ਹਾਂ। ਔਰ ਹੀ ਬੱਸ ਦੇ ਬੱਚੇ ਵੇਟ ਕਰਨ ਦੇ ਆ। ਹੁਣ ਬੱਸ 'ਚ ਬੈਠਾਂਗੇ ਤੇ ਚੱਲਦੇ ਹਾਂ ਸਿੱਧਾ। ਟਿਫਨ ਵਗੈਰਾ ਅਸੀਂ ਲੈ ਆਏ, ਪਾਣੀ ਲੈ ਕੇ ਆਏ, ਕੌਫੀ ਲੈ ਕੇ ਆਏ ਨਾਲ। ਤੇ ਬੱਸ ਵੀ ਆਪਣੀ ਤੁਰ ਪਈ ਹੁਣ ਸਿੱਧਾ ਡੈਸਟੀਨੇਸ਼ਨ ਤੇ ਪਹੁੰਚਾਂਗੇ ਤੇ ਉੱਥੇ ਵੇਖਾਂਗੇ ਕਿਹੋ ਜਿਹੀ ਡੈਸਟੀਨੇਸ਼ਨ ਹੈ, ਕਿਵੇਂ ਟਰੈਕਿੰਗ ਕਰਨੀ, ਕਿਵੇਂ ਕੀ ਹੈ ਕਿ ਨਹੀਂ। ਭਾਜੀ ਕਿਵੇਂ ਕੌਫੀ ਪੀ ਰਹੇ ਆ? ਹਾਂਜੀ। ਤੇ ਹੁਣ ਰਸਤੇ 'ਚ ਅਸੀਂ ਇੱਥੇ ਸੈਂਟਰੀ ਦੇ ਵਿੱਚ ਪੈਟਰੋਲ ਪੰਪ 'ਤੇ ਰੁਕੇ ਹਾਂ। ਆ ਲੱਗੇ ਆਪਣੀ ਬੱਸ, ਪੈਟਰੋਲ ਪੰਪ ਸਾਰਾ। ਤੇ ਇੱਥੇ ਜਿਹਨੇ ਫਰੈਸ਼ ਹੋਣਾ, ਕੁਝ ਖਾਣਾ ਪੀਣਾ ਜਾਂ ਫਿਰ ਕਿਸੇ ਨੇ ਟੋਇਲਟ ਜਾਣਾ ਤੇ ਉਹਦੇ ਲਈ ਰੁਕੇ ਆਪਾਂ। ਤੇ ਫਿਰ ਹੁਣ ਇੱਥੋਂ ਵੀ ਤੁਰਦੇ ਅੱਗੇ। 346 minutes later. ਸੋ ਆਪਾਂ ਪਹੁੰਚ ਗਏ ਇੱਥੇ ਤੇ ਬਾਹਰ ਵੇਖੋ ਸਨੋ ਪੈਂਦੀ ਆ। ਪਹਾੜਾਂ 'ਚ ਪਹੁੰਚ ਗਏ। ਪਹਾੜਾਂ 'ਚ ਸਿੱਧਾ ਨਿਕਲੀਏ ਬਾਹਰ। ਦੇਖੀ ਕਿਵੇਂ ਦਾ। ਓਹੋ ਮੈਂ ਸਨੋ ਪੂਰੀ ਪੈਂਦੀ। ਸਨੋ ਹੀ ਹੋ ਗਿਆ ਕੰਮ। ਫਸਟ ਸਨੋ ਆਫ ਮਾਈ ਕੈਨੇਡਾ। ਵਿਊ ਬਹੁਤ ਜ਼ਬਰਦਸਤ ਹੁੰਦਾ ਇੱਥੋਂ ਦਾ। ਹੁਣ ਇੱਥੋਂ ਆਪਾਂ ਪੈਦਲ ਤੁਰ ਕੇ ਵੀ ਜਾਣਾ ਵਾ। ਬਹੁਤ ਘੈਂਟ ਵਿਊ ਆਇਆ, ਬਹੁਤ ਜ਼ਿਆਦਾ। ਤੁਸੀਂ ਪੁੱਛੋ ਕਿੰਨੇ ਪੈਸੇ ਲਏ ਕਾਲਜ ਨੇ? ਕਾਲਜ ਨੇ $5 ਸਿਰਫ $5 ਲਏ ਸਾਨੂੰ ਇਸ ਟੀਪ ਦੇ। 350 ਰੁਪਈਆ ਆਇਆ ਇੰਡੀਆ ਦਾ। 300 ਹੀ ਲਾਓ 6 ਹਾਂ 300 ਰੁਪਈਆ ਆਇਆ ਸਾਰਾ। ਐਂਡ ਇੰਡੀਆ ਵਿੱਚ ਬਹੁਤ ਪੈਸੇ ਲੈ ਲੈਂਦੇ ਆ। ਇਹਦੇ ਹਿਸਾਬ ਦੀ ਫਰੀ ਦੀ ਟ੍ਰਿਪ ਹੈ ਕਾਲਜ ਵੱਲੋਂ। ਤੇ ਆਪਣੀ ਟਰੈਕਿੰਗ ਸਟਾਰਟ ਹੋ ਗਈ ਆ। ਆਪਾਂ 5 ਕਿਲੋਮੀਟਰ ਜਾਣਾ ਅੱਗੇ ਲੇਕ ਤੱਕ ਤੇ ਲੇਕ ਤੋਂ ਵਾਪਸ ਆਉਣਾ ਫਿਰ 5 ਕਿਲੋਮੀਟਰ। ਆਹੀ ਆਪਣੀ ਮੇਨ ਟਰੈਕਿੰਗ ਹੈਗੀ ਅੱਜ ਦੀ। ਸਾਰੀ ਇੰਜੋਏ ਕਰਿਓ, ਬਹੁਤ ਹੀ ਵਧੀਆ ਹੋਣ ਵਾਲੀ ਆ। ਕੁਝ ਅੱਗੇ ਮੇਰੇ ਤੇ ਕੁਝ ਲੋਕ ਪਿੱਛੇ ਆਉਂਦੇ ਪਏ ਆ, ਦੇਖ ਸਕਦੇ। ਲੇਕ ਹੀ ਤੁਹਾਨੂੰ ਦਿਖਾਵਾਂਗਾ। ਟਰੈਕਿੰਗ ਕਰਦਿਆਂ ਵਿਊ ਚੈੱਕ ਕਰੋ ਕਿੱਡਾ ਘੈਂਟ ਹੁੰਦਾ। ਸਾਹਮਣੇ ਬਰਫ਼ ਜੰਮੀ ਪਹਾੜ ਤੇ ਆ ਢਲਾਣ ਹੈ ਸਾਰੀ। ਕੈਨੇਡਾ ਦੇ ਟਰੈਕਿੰਗ ਕਰਨ ਦਾ ਵੱਖਰਾ ਹੀ ਨਜ਼ਾਰਾ। ਬਰਫ਼ ਵੀ ਦੇਖ ਗਈ, ਟਰੈਕਿੰਗ ਵੀ ਕਰ ਲਈ। ਹੁਣ ਅੱਗੇ ਜਾ ਕੇ ਤੇ ਬੈਠਾਂ, ਕੈਂਪ ਫਾਇਰ ਵੀ ਕਰਾਂਗੇ। ਥੋੜ੍ਹਾ ਜਿਹਾ ਉੱਤੇ ਆ ਗਏ ਆ ਤੇ ਵਿਊ ਚੈੱਕ ਕਰੋ। ਪਹਾੜ ਹੀ ਪਹਾੜ, ਪਹਾੜ ਹੀ ਪਹਾੜ, ਪਹਾੜ ਹੀ ਪਹਾੜ, ਬਰਫ਼ ਪਹਾੜ ਬਰਫ਼। ਬਹੁਤ ਹੀ ਸੋਹਣਾ ਵਿਊ ਆ। ਜੇ ਤੁਸੀਂ ਔਰਸ ਕੋਲੇਜ ਆਉਂਦੇ ਜੋ, ਇਹ ਹਰ ਸਾਲ ਇਹ ਟ੍ਰਿਪ ਕਰਦੇ ਆ ਸੈਪਟੈਂਬਰ ਦੇ ਵਿੱਚ। ਤੁਸੀਂ ਵਿੱਚ $5 ਦੇ ਕੇ ਆ ਸਕਦੇ ਜੋ, ਪਰ ਲਿਮਿਟਡ ਸੀਟਸ ਹੁੰਦੀਆਂ ਮੇਰੇ ਹਿਸਾਬ ਨਾਲ 30-35। ਹੁਣ ਟਰਾਇਲ ਜਿਹੜਾ ਸਾਡਾ ਸਿੱਧਾ ਹੋ ਗਿਆ। ਹੁਣ ਦੇਖੋ ਆਹ ਰਸਤਾ ਬਣਿਆ ਵਾ। ਇੱਥੋਂ ਜ਼ਿਆਦਾਤਰ ਘੋੜੇ ਖੜਦੇ ਐਂਡ ਬਰਫ਼ ਪਈ ਸਾਈਡ ਤੇ ਬੂਟੇ ਵੀ ਆ। ਇੱਥੇ ਬਰਫ਼ ਥੋੜੀ ਜ਼ਿਆਦਾ ਡਿੱਗਣ ਦੀ, ਸੋ ਮੈਂ ਛਤਰੀ ਲੈ ਲਈ ਉੱਤੇ ਬਰਫ਼ ਤੋਂ ਬਚਣ ਲਈ। ਬਹੁਤ ਹੀ ਵਧੀਆ ਜਿਹੜਾ ਨਾ ਇੱਥੇ ਪੀਸਫੁਲ ਜਿਹਾ ਨਜ਼ਾਰਾ ਵਾ ਟਰੈਕਿੰਗ ਦਾ। ਬਸ ਸੇਫਟੀ ਜ਼ਰੂਰੀ ਆ। ਪਿਛਲੇ ਪਾਸੇ ਵੀ ਗਾਈਡ ਆ, ਅੱਗੇ ਵੀ ਗਾਈਡ ਆ, ਕਿਉਂਕਿ ਇੱਥੇ ਗ੍ਰਿਜ਼ਲੀ ਬੀਅਰ ਆ ਜਾਂਦੇ ਆ ਤੇ ਫਿਰ ਉਹਦੇ ਨਾਲ ਦਿੱਕਤ ਹੋ ਸਕਦੀ ਹੈ। ਬਟ ਇੰਨੀ ਛੇਤੀ ਉਹਦੇ ਨਹੀਂ ਘੱਟ ਹੈ ਪੋਪੂਲੇਸ਼ਨ ਉਹਨਾਂ ਦੀ। ਹੋਰ ਵੀ ਚੀਜ਼ਾਂ ਹੈਗੀਆਂ ਇੱਥੇ ਡੇਂਜਰਸ। ਪ੍ਰੀਕੋਸ਼ਨਸ ਵਗੈਰਾ ਲੈ ਕੇ ਚੱਲੇ ਸਾਰੇ ਆਪਾਂ। ਤੇ ਆਪਾਂ ਪਹੁੰਚ ਗਏ ਹਾਂ ਲੇਕ ਤੇ, ਈਗਲ ਲੇਕ। ਐਂਡ ਈਗਲ ਲੇਕ ਨੂੰ ਇੰਜੋਏ ਕਰੋ ਤੁਸੀਂ। See that area. No motorized vehicles permitted. This is not our destination, right? There is more to go. If you need to go to the washroom, there is an outhouse over here, somewhere over there.
ਦੇਖਿਆ ਕਿੰਨਾ ਸੋਹਣਾ ਵਿਊ ਆ। ਤੇ ਆ ਹੈਗਾ ਵਾ ਐਕਚੁਅਲ ਵਿਊ ਲੇਕ ਦਾ, ਬਹੁਤ ਹੀ ਸੋਹਣਾ ਵਾ। ਮੈਂ ਦੱਸ ਨਹੀਂ ਸਕਦਾ ਵੀਡੀਓ ਦੇ ਵਿੱਚ, ਬਟ ਰਿਐਲਿਟੀ ਦੇਖੋਗੇ ਤਾਂ ਤੁਹਾਨੂੰ ਜਿਹੜੇ ਨਾ ਪਹਾੜ ਇੰਨੇ ਉੱਚੇ ਲੱਗਣਗੇ। ਬਸ ਛੋਟਾ ਜਿਹਾ ਜਿਹੜਾ ਲੇਕ ਆ, ਛੋਟਾ ਤਾਂ ਨਹੀਂ ਕਹੂੰਗਾ ਬਟ ਵੇਖਣ ਛੋਟਾ ਲੱਗਣ ਦਿਆ। ਤੇ ਸਨੋਫਾਲ ਵੀ ਹੋਣ ਦਿਆ ਥੋੜਾ ਥੋੜਾ, ਬਟ ਯਾ ਵਰਥ ਹੀ ਇੱਥੇ ਹੋਣਾ 5 ਕਿਲੋਮੀਟਰ ਟਰੈਕਿੰਗ ਕਰਕੇ। What is this? Yeah, you leave something and you take something. Okay. ਸੋ ਇੱਥੇ ਆਂਦੇ ਆ ਕਿ ਕੋਈ ਨਾ ਕੋਈ ਚੀਜ਼ ਲੈ ਜਾਓ ਤੇ ਕੋਈ ਨਾ ਕੋਈ ਚੀਜ਼ ਛੱਡ ਜਾਓ। What do we have to do? ਬਾਕਸ ਵਗੈਰਾ, I don't know, I've never tried to do it. ਹਿਡਨ ਬਾਕਸ। Also, the thing with the geocache is if you take something, you must leave something. ਸੋ ਜੇ ਕੁਝ ਲੈਣਾ ਹੈ ਤੇ ਕੁਝ ਛੱਡ ਕੇ ਜਾਣਾ ਪਊਗਾ ਬਾਕਸ ਦੇ ਵਿੱਚ। ਆਹ ਵਾਲੇ Let's see. What's inside? Yeah, can you open it up? Yeah. Yeah, you can. What's in it? See, the prizes are in there. Yeah, sign your name. Yeah, sign your name. Oh, where is What do that? you think? Yeah, that'd be pretty good as long as like there's something cool in there. Sometimes there's This is cool things. but this is the sometimes first there- time it's been found in September. I didn't know they left them so far now. ਫਿਰ ਰੱਖ ਦੋ ਇੱਥੇ ਕੱਢ ਕੇ Yeah, ਸਮਾਨ। there's ਲਾਈਨ ਸਰ ਟਰੈਕਿੰਗ ਚੱਲਣ ਦੀ, ਲਾਈਨ ਸਿੰਘ ਹਾਈਕਿੰਗ। ਪਹਾੜ ਵੀ ਨਾ ਦਿਖਦੇ ਨਹੀਂ ਪਏ, ਬੱਦਲਾਂ ਦੇ ਉੱਤੇ ਆ। ਤੇ ਜੇ ਵਲੋਗ ਚੰਗਾ ਲੱਗ ਰਿਹਾ ਹੈ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਤੇ, ਨਵੇਂ ਹੋ ਤਾਂ, ਤੇ ਪੁਰਾਣੇ ਹੋ ਤਾਂ ਲਾਈਕ ਕਰੋ ਵੀਡੀਓ ਨੂੰ, ਸ਼ੇਅਰ ਕਰੋ ਸਾਰੇ ਫਰੈਂਡਸ ਨੂੰ ਜਿਨ੍ਹਾਂ ਨੇ ਵੀ ਕੈਨੇਡਾ ਆਉਣਾ ਹੈ। You can either stand or sit, whatever you want to do. But ਸਪੋਰਟ ਆ ਗਿਆ ਆਪਣਾ, ਇੱਥੇ ਸਪੋਰਟ ਤੇ ਬੈਠਾਂਗੇ। ਹੁਣ ਬੈਠ ਗਏ ਆ ਇੱਕ ਜਗ੍ਹਾ ਤੇ, ਬੈਗ ਇੱਥੇ ਟੰਗਦਾ ਵਾ ਤੇ ਬਾਕੀ ਜਾਣੇ ਵੀ ਜਿਹੜਾ ਇੱਥੇ ਲੰਚ ਕਰਨ ਦੇ ਆਪਦਾ, ਤੇ ਆਪਾਂ ਵੀ ਬੈਠੇ ਆ। ਮੈਂ ਲੈ ਕੇ ਆਇਆ ਸੈਂਡਵਿਚ, ਆਲੂ ਉਲੂ ਪਾ ਕੇ ਘੈਂਟ ਜੇ। ਕੈਂਪ ਫਾਇਰ, you want your water? ਕੈਂਪ ਫਾਇਰ ਲਾਤੀ ਐਂਡ ਮਾਰਸ਼ਮੈਲੋ ਹੁਣ ਆਉਣਗੇ। ਤੇ ਭਾਜੀ ਵੀ ਸੈਂਡਵਿਚ ਹੀ ਖਾਣ ਦੇ ਮੇਰੇ ਵਾਲਾ, ਸੇਮ ਟੂ ਸੇਮ। ਸਵਾਦ ਬਣਿਆ, ਬਣਾਇਆ ਕਿੰਨੇ ਆ? ਕੋਈ ਗੱਲ ਨਹੀਂ। ਕੋਈ ਗੱਲ ਨਹੀਂ। More extra burn. Yeah, it's like a rare steak kind of. I've gotten ਮਾਰਸ਼ਮੈਲੋ ਬਣਾਉਂਦੇ ਪਏ ਸਾਰੇ। I've gotten 8 different lit on fire from one marshmallow. Should I take that stick away? No, I'm a culinary professional. I worked in the culinary for 4 years. I know how to make. Oh, my bad. I got you. ਸੋ ਆ ਹੁਣ ਪੂਰਾ ਸਮੋਰ ਬਣ ਗਿਆ, Fire spitter rules. ਚਾਕਲੇਟ ਬਿਸਕੁਟ ਐਂਡ ਵਿੱਚ ਇਹਦੇ ਮਾਰਸ਼ਮੈਲੋ। ਹੁਣ ਅੱਗ ਬੁਝਾਤੀ ਆ, ਅੱਗ ਬੁਝਾ ਕੇ ਹੀ ਜਾਣੀ ਕਹਿੰਦੇ। Fires have been. ਫੋਰੈਸਟ ਫਾਇਰ ਨਹੀਂ ਇੱਥੇ ਹੋ ਜਾਂਦੀ ਆ, ਅੱਗ ਬੁਝਾ ਕੇ ਜਾਓ ਜਦੋਂ ਜਾਣਾ। Yeah. I know. I know. ਸੋ ਦਿਸ ਵਾਟਰ ਇਜ਼ ਡਰਿੰਕੇਬਲ? No. No, You need to filter it first. filter it. Yeah, I have a filter with me, so if you need more water, Like horse poops and Oh, don't drink it. This is for the poops fire. and beaver. so we have to use the charcoal for it. Yeah. ਹੁਣ ਫਿਰ ਜੰਗਲਾਂ ਦੇ ਵਿੱਚ ਆ ਗਏ ਆ, ਜੰਗਲਾਂ ਦੇ ਵਿੱਚ ਟਰੈਕਿੰਗ ਹੋਣੀ ਆ ਤੇ ਵਾਟਰਫਾਲ ਤੱਕ ਜਾਣਾ ਆਪਾਂ। ਵਾਟਰਫਾਲ ਦਿਖਾ ਕੇ ਲਿਆਉਣਾ ਤੁਹਾਨੂੰ, ਬਹੁਤ ਹੀ ਸੋਹਣਾ ਵੀ ਹੋਊਗਾ ਵੀ। ਬਾਕੀ ਨੇਚਰ ਬਿਊਟੀ ਵੇਖੋ ਕੈਨੇਡਾ ਦੀ, ਐਲਬਰਟਾ ਦੀ ਖਾਸ ਕਰ। ਬਾਕੀ ਇਹ ਵੀ ਹੈ ਕਿ ਤੁਸੀਂ ਸੋਚਦੇ ਹੋਗੇ ਕਿ ਗਰਮੀ ਮਤਲਬ ਠੰਡ ਕਿੰਨੀ ਹੈ ਇੱਥੇ, ਕਿੰਨੀ ਠੰਡ ਲੱਗਦੀ ਪਈ ਮੈਨੂੰ। ਟੈਂਪਰੇਚਰ ਤਾਂ ਇੱਥੇ ਹੈਗਾ ਵਾ 2-3 ਡਿਗਰੀ 4 ਡਿਗਰੀ ਹੋਊਗਾ, ਬਟ ਇੰਡੀਆ ਜਿਹੜਾ 4 ਡਿਗਰੀ ਹੁੰਦਾ ਵਾ ਨਾ, ਉਹ ਬੰਦੇ ਨੂੰ ਮਾਰ ਦਿੰਦਾ। ਇੱਥੋਂ ਤਾਂ 4 ਡਿਗਰੀ ਕੁਝ ਕਰਦਾ ਨਹੀਂ ਪਿਆ, ਆਈ ਡੋਨਟ ਨੋ ਵਾਈ। 4 ਡਿਗਰੀ ਇੰਨਾ ਲੱਗਦਾ ਨਹੀਂ ਹੈ, ਇੰਡੀਆ 'ਚ ਬਹੁਤ ਲੱਗਦਾ 4 ਡਿਗਰੀ। ਬੜਾ ਹੀ ਸ਼ਾਨਦਾਰ ਵਿਊ ਹੁੰਦਾ ਇੱਥੋਂ, ਬੜਾ ਹੀ ਸ਼ਾਨਦਾਰ।
ਦਿਖਾਵਾਂ ਤੁਹਾਨੂੰ ਉੱਤੇ ਵੇਖੋ ਪੂਰਾ ਰੋਕੀ ਮਾਊਂਟੇਨ ਹੈ ਤਕੜਾ ਰੋਕ ਹੀ ਰੋਕ ਸਾਰਾ ਪੱਥਰ ਦਾ ਬਣਿਆ ਇੰਨਾ ਤਾਂ ਹੈ ਕਿ ਦਿਖਦਾ ਵੀ ਨਹੀਂ ਪਿਆ ਕਿੱਡਾ ਵੱਡਾ ਉਹ ਸੋਚੋ ਕੈਨੇਡਾ ਸਾਰਾ ਪਹਾੜਾਂ ਨਾਲ ਹੀ ਭਰਿਆ ਹੋਇਆ ਸੈਕਿੰਡ ਲਾਰਜੈਸਟ ਲੈਂਡ ਏਰੀਆ ਇਨ ਦਾ ਵਰਲਡ ਆਫਟਰ ਰਸ਼ੀਆ ਸੋਚੋ ਕਿੰਨੀ ਜ਼ਿਆਦਾ ਇਹਦੇ ਵਿੱਚ ਏਰੀਆ ਹੈਗਾ ਵਾ ਰੌਕਸ ਦਾ ਜੰਗਲਸ ਦਾ Any message to the people who are new to trekking? Always carry the 10 essentials. Oh. Be prepared. And what about the animals? Make lots of noise and hike with 3 or more people. Who are slower than you are. Yes. Very important. Yeah. Let's climb these mountains. ਵਾਟਰਫਾਲ ਆ ਗਿਆ ਚੈੱਕ ਕਰੋ ਛੋਟਾ ਜਿਹਾ ਵਾਟਰਫਾਲ ਆ ਪਰ ਉੱਤੇ ਕਿੰਨਾ ਵਾ ਇਹ ਦੇਖੋ ਬਹੁਤ ਚੜਾਈ ਤਗੜੀ ਆ ਗਿਆ ਵਾਟਰਫਾਲ Sorry. Go ahead. Oh, it's okay. See that area? ਚੈੱਕ ਕਰੋ ਪੂਰਾ ਵਿਊ ਇੱਥੋਂ ਓ ਮਾਈ ਗॉड ਕਿੰਨਾ ਵੱਡਾ ਏਰੀਆ ਸੋ ਇਹੀ ਆਪਣਾ ਲਾਸਟ ਪੁਆਇੰਟ ਫਿਰ ਇੱਥੋਂ ਵਾਪਸ ਚੱਲਾਂਗੇ ਤੇ ਫਿਰ ਵਾਪਸੀ ਦਾ ਇੰਜੋਏ ਕਰੋ ਸਾਰਾ ਇੱਕ ਵਾਰੀ ਫਿਰ ਵਿਊ ਚੈੱਕ ਕਰੋ ਤੁਸੀਂ ਫਿਰ ਜੰਗਲ ਥਾਣੀ ਵਾਪਸ ਬੜਾ ਹੀ ਵਧੀਆ ਟਰੈਕਿੰਗ ਹੈ ਅੱਜ ਦੀ ਬਹੁਤ ਹੀ ਜ਼ਿਆਦਾ ਮਜ਼ਾ ਆਇਆ ਮੈਂ ਤਾਂ ਕਹੂੰਗਾ ਕੈਨੇਡਾ ਆਉਂਦੇ ਆ ਤੇ ਚਾਹੇ ਕੋਲਜ ਵਾਲੇ ਖੜਦੇ ਨਹੀਂ ਖੜਦੇ ਆ 5-6 ਜਾਣੇ ਟਰੈਕਿੰਗ ਜ਼ਰੂਰ ਕਰੋ ਸੇਫ ਏਰੀਆ ਦੇ ਵਿੱਚ ਕਿਤੇ ਦੈਟ ਵਿਲ ਬੀ ਗੁੱਡ ਤੇ ਰਸਤੇ ਚੱਲਦੇ ਚੱਲਦੇ ਸਾਨੂੰ ਆਹ ਵਾਲਾ ਕੈਮਰਾ ਲੱਭਿਆ ਕਿਸੇ ਇੱਕ ਹੰਟਰ ਨੇ ਲਾਇਆ ਵਾ ਜਿਹੜਾ ਟਰੈਕ ਕਰਦਾ ਵਾ ਐਨੀਮਲਸ ਨੂੰ ਜਿਹੜੇ ਲੰਘਦੇ ਪਏ ਇੱਥੋਂ ਹੰਟਰ ਵਗੈਰਾ ਜਾਂ ਕੋਈ ਵੀ ਕੈਂਪਿੰਗ ਵਗੈਰਾ ਵਾਲੇ ਲਾ ਸਕਦੇ ਇਹਨੂੰ ਕਾਫੀ ਵਧੀਆ ਇਹ ਵੀ ਆਈਡੀਆ ਤੇ ਇੱਧਰ ਵੇਖੋ ਵਿਊ ਕਿੱਡਾ ਘੈਂਟ ਬਹੁਤ ਹੀ ਸੋਹਣਾ ਵਿਊ ਇਹ ਥੋੜਾ ਡਿਫਰੈਂਟ ਟ੍ਰੇਲ ਤੋਂ ਆਇਆ ਅੱਜ ਵਾਰ ਵਧੀਆ ਲੱਗਾ ਇਹ ਵਾਲਾ ਟ੍ਰੇਲ ਤੇ ਮੈਂ ਉਹਨੇ ਇੱਕ ਜੈਪਨੀਜ਼ ਪਰਸਨ ਨੂੰ ਮਿਲਿਆ ਹੀ ਇਜ਼ ਜੈਪਨੀਜ਼ ਐਂਡ very modern intelligent person and he's good. Japanese people are having a good mild nature with modern thinking. Am I right? Thank you. ਇਹ ਥੱਲੋਂ ਲੰਘਣਾ ਆਪਾਂ ਗੋਰੇ ਦੇ ਸਿਰ ਵੱਜਾ ਸਿਰ ਵੱਜਾ Thank you, bro. ਥੱਲੋਂ ਵੀ ਆਉਂਦੇ ਸਾਰੇ ਕੋਈ ਜੈਪਨੀਜ਼ ਆ ਕੋਈ ਸਪੈਨਿਸ਼ ਆ ਕੋਈ ਕੈਨੇਡੀਅਨ ਆ ਕੋਈ ਯੂਰੋਪੀਅਨ ਆ ਕੋਈ ਪੰਜਾਬੀ ਆ ਕੋਈ ਗੁਜਰਾਤੀ ਆ ਇਹ ਆ ਕੈਨੇਡਾ ਦੀ ਡਾਇਵਰਸਿਟੀ ਤੇ ਕੈਨੇਡਾ ਦਾ ਪਿਆਰ ਹਰ ਰਿਲੀਜਨ ਹਰ ਕਾਸਟ ਨੂੰ ਲੈ ਕੇ ਡਜ਼ਨਟ ਮੈਟਰ ਹਿਊਮਨ ਹੋਣਾ ਚਾਹੀਦਾ ਇਨਸਾਨੀਅਤ ਹੋਣੀ ਚਾਹੀਦੀ ਹੈ ਸਾਰੇ ਇਕੱਠੇ ਆ ਤੇ ਤੁਹਾਨੂੰ ਨਾ ਇੱਕ ਕੁਐਸਚਨ ਪੁੱਛਦਾ ਸੋ ਆ ਗਾਏ ਪਿੱਛੇ ਇਹਦੀ ਏਜ ਕਿੰਨੀ ਹੋਊਗੀ ਗੈਸ ਕਰੋ ਏਜ ਇਹ ਪਰਸਨ ਦੀ ਉਮਰ ਗੈਸ ਕਰੋ ਤੁਸੀਂ ਸੋਚੋਗੇ 30-40 ਨਾ ਏਜ ਹੈਗੀ ਆ 50 years ਕੈਨ ਯੂ ਗੈਸ ਇਟ 50 ਸਾਲ 50 years ਏਜ ਆ ਦੇਖੋ ਜੈਪਨੀਜ਼ ਪੀਪਲ ਆਰ ਸੋ yeah middle of the 50s and Japanese people are so healthy and I'm like learning ਸਿੱਖ ਰਿਹਾ ਹਾਂ ਕਿ ਕਿੱਦਾਂ ਆਪਾਂ ਜੈਪਨੀਜ਼ ਫੂਡ ਨੂੰ ਅਡੈਪਟ ਕਰਕੇ ਆਪਣੀ ਉਮਰ ਸਹੀ ਕਰ ਸਕਦੇ ਹਾਂ ਫਿਰ ਇੱਕ ਪਲੇਸ ਲੱਭੀ ਬਹਿਣ ਵਾਲੀ ਬਸ ਇੱਥੇ ਬਰਫ਼ ਨਹੀਂ ਹੈਗੀ ਇੱਥੇ ਵੀ ਜਗ੍ਹਾ ਹੈਗੀ ਬਹਿਣ ਨੂੰ All right, it's time for a foot check. Who has feet that hurt? So see that and you are from Ontario? Yeah she's so nice. Canadian people are so nice.
That's so good. Yeah. Give a like. Give a like, give a thumbs up. Yeah, thumbs up. ਤੇ ਹੁਣ ਆਪਾਂ ਵਾਪਸ ਪਹੁੰਚ ਗਏ ਬੱਸ 'ਚ ਤੇ ਹੁਣ ਘਰ ਨੂੰ ਚੱਲੇ ਆ ਐਸੇ ਟੋਇਲਟ ਵਗੈਰਾ ਕਰਨ ਜਾਣਾ ਚੱਲ ਜੇ ਤੇ ਇੱਧਰ ਪੈਰ ਵੇਖੋ ਕੀ ਹਾਲ ਹੋ ਗਏ ਸ਼ੂਜ਼ ਦਾ ਹਾਲ ਬੁਰਾ ਹੋ ਗਿਆ ਕਲੀਨ ਕਰਕੇ ਅੰਦਰ ਵੜਦੇ ਆ ਹੁਣ ਘਰ ਨੂੰ ਚੱਲਦੇ ਫਿਰ ਘਰੇ ਜਾ ਕੇ ਵਲੌਗ ਨੂੰ ਐਂਡ ਕਰਾਂਗੇ ਤੇ ਹੁਣ ਰਸਤੇ ਸਟੇ ਹੋਇਆ ਆਪਣਾ ਫਿਰ ਰੁਕੇ ਆਪਾਂ ਆਉਣ ਦੀ ਬਾਕੀ ਤੇ ਫ੍ਰੀ 'ਚ ਹੌਟ ਚੋਕਲੇਟ ਵੀ ਮਿਲੀ ਆ ਬਹੁਤ ਟੇਸਟੀ ਆ ਸਾਰਿਆਂ ਨੂੰ ਹੌਟ ਚੋਕਲੇਟ ਮਿਲੀ ਫ੍ਰੀ ਦੇ ਵਿੱਚ ਇੱਥੇ ਮਿਲਦੀ ਪਈ ਬਣ ਕੇ ਆਉਂਦੀ ਆ ਤੇ ਹੁਣ ਆ ਗਏ ਆ ਕਾਲਜ ਵਾਪਸ ਤੇ ਸ਼ਾਮ ਪੈ ਗਈਆਂ 6 ਵਜ ਗਏ ਸ਼ਾਮ ਦੇ ਤੇ ਸਵੇਰੇ 6 ਵਜੇ ਉੱਠੇ ਸੀ ਸ਼ਾਮਾਂ ਦੇ 6 ਵਜ ਗਏ ਬਟ ਅੱਜ ਦਾ ਦਿਨ ਬਹੁਤ ਹੀ ਵਧੀਆ ਸੀ ਆਈ ਹੋਪ ਤੁਹਾਨੂੰ ਜਿਹੜਾ ਸਫ਼ਰ ਹੈ ਬੜਾ ਵਧੀਆ ਲੱਗਾ ਹੋਊਗਾ ਕਾਫੀ ਜ਼ਿਆਦਾ ਇੰਟਰਸਟਿੰਗ ਹੀ ਥ੍ਰਿਲਿੰਗ ਹੈਗਾ ਸੀ ਜੇ ਵਲੌਗ ਚੰਗਾ ਲੱਗਾ ਲਾਈਕ ਜ਼ਰੂਰ ਕਰਿਓ ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਕਰੋ ਮੇਰਾ YouTube ਚੈਨਲ ਯੁਵਰਾਜ ਸੋਢੀ ਦੇ ਅਗਲੇ ਵਲੌਗ ਤੱਕ ਬਾਏ ਬਾਏ ਟਰੱਕ ਵੇਖਣ ਦੇ ਟਰੱਕ ਆਵਾਜ਼ ਕਿੰਨੀ ਹੈ ਪੀਟਰ ਬਿਲਟ